ਪੰਜਾਬ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਲਾਂਬੂ ਲਾ ਰਹੇ ਸੁਧੀਰ ਸੂਰੀ ਨੂੰ ਇਹ ਇੱਕ ਹਿੰਦੂ ਵੀਰ ਦਾ ਜਵਾਬ ਹੈ। ਸਿੱਖ ਕੌਮ ਖਿਲਾਫ ਘਟੀਆ ਦਰਜੇ ਦੀ ਸ਼ਬਦਾਵਲੀ ਵਰਤ ਰਹੇ ਸੂਰੀ ਦਾ ਮੂੰਹ ਪੰਨਦਿਆਂ ਉਸਨੇ ਕਿਹਾ ਕਿ ਇਸ ਤਰ੍ਹਾਂ ਦੇ ਘਟੀਆ ਪੁਣੇ ਤੋਂ ਉਹ ਬਾਜ ਆਵੇ। ਸੂਰੀ ਨੂੰ ਗੋਹਾ ਖਵਾ ਕੇ ਉਸਦਾ ਪੁਤਲਾ ਫੂਕਿਆ ਗਿਆ। ਇਸ ਹਿੰਦੂ ਵੀਰ ਦਾ ਨਾਮ ਵਿਸ਼ਾਲ ਨਾਥ ਹੈ। ਉਸਦਾ ਕਹਿਣਾ ਹੈ ਕਿ ਸੁਧੀਰ ਸੂਰੀ ਆਪਣੀ ਕਾਲੀ ਜ਼ੁਬਾਨ ਨਾਲ ਪੰਜਾਬ ਵਿੱਚ ਹਿੰਦੂ ਸਿੱਖ ਭਾਈਚਾਰੇ ਨੂੰ ਤੋੜਨਾ ਚਾਹੁੰਦਾ ਹੈ। ਉਸਦਾ ਕਹਿਣਾ ਹੈ ਕਿ ਉਹ ਸਿੱਖ ਮਾਵਾਂ ਭੈਣਾਂ ਧੀਆਂ ਬਾਰੇ ਗੰਦੇ ਸ਼ਬਦ ਵਰਤਦਾ ਹੈ। ਸੋਸ਼ਲ ਮੀਡੀਆ ਤੇ ਉਸਦੀ ਬਕਵਾਸ ਦੀਆਂ ਵੀਡੀਓ ਘੁੰਮ ਰਹੀਆਂ ਹਨ। ਉਸਦਾ ਕਹਿਣਾ ਹੈ ਕਿ ਉਹ ਖਾਲਿਸਤਾਨ ਦੇ ਨਾਮ ਤੇ ਸਿੱਖਾਂ ਨੂੰ ਬੇਵਜ੍ਹਾ ਬਦਨਾਮ ਕਰ ਰਿਹਾ ਹੈ। ਉਸਦੇ ਖਿਲਾਫ ਦੇਸ਼ ਧਰੋਹ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ। ਇਸ ਜਾਗਰੂਕ ਹਿੰਦੂ ਵੀਰ ਨੇ ਜਥੇਦਾਰ ਸਾਹਿਬ ਵੱਲੋਂ ਖਾਲਿਸਤਾਨ ਬਾਰੇ ਦਿੱਤੇ ਬਿਆਨ ਅਤੇ ਉਸ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਸਿੱਖ ਧਰਮ ਨੂੰ ਬਦਨਾਮ ਕਰਨ ਤੋਂ ਵੀ ਵਰਜਿਆ ਹੈ। ਉਸਦਾ ਕਹਿਣਾ ਹੈ ਕਿ ਜਥੇਦਾਰ ਸਾਹਿਬ ਦੇ ਬਿਆਨ ਵਿੱਚ ਕੁਝ ਵੀ ਅਜਿਹਾ ਗਲਤ ਨਹੀਂ ਸੀ। ਸੋ ਸੂਰੀ ਸਮੇਤ ਖੁਦ ਨੂੰ ਹਿੰਦੂ ਧਰਮ ਦੇ ਝੰਡਾ ਬਰਦਾਰ ਕਹਾਉਂਦੇ ਇਹ ਆਗੂ ਜ਼ਹਿਰ ਦੀ ਖੇਤੀ ਬੰਦ ਕਰਨ। ये हम सुधीर सूरी सुधीर सूरी को ये जो है ना सूर को सूरी भी कहते हैं सूअर को जो है मैंने ये जो गोबर का प्रसाद खिलाया है ये क्यों खिलाया। देखिए सबसे पहली बात तो ये है कि ये बंदे ने जो हमारे सिख भाई हैं पहले NRI भाई थे उनके पारिवारिक महिलाओं के लिए गलत शब्दावली का प्रयोग किया। और कल मैंने इसका एक वीडियो देखा है जिस वीडियो में ये जो है सिख भाइयों के बहन के लिए बीवी के लिए बेटियों के लिए गलत जो है बात बोल रहा है। ये बोल रहा है कि सारे जो है खालिस्तानी इनकी जितनी भी औरतें हैं वो सब जो है गलत काम मेरे साथ करती है कल इसने बोला है। तो इसलिए आज मैंने इसको गोबर खिलाया है। पहले तो मैं एक बात पूछना चाहूँगा जब हमारे देश के अंदर खालिस्तान ही नहीं है तो खालिस्तानी कैसे हो जाएंगे। अगर खालिस्तानी तो तब होंगे ना जब खालिस्तान होगा। खालिस्तान है नहीं खालिस्तान के नाम पर एक भी सरकारी मोहर नहीं है। तो सबसे पहले तो ये देशद्रोही है इनके ऊपर मुकदमे होना चाहिए क्योंकि ये सिखों को जो है बदनाम कर रहे हैं उनको खालिस्तानी बोल रहे हैं। आज तक कभी भी सिखों के ओर से कोई बयान नहीं आया है कि उनको खालिस्तान बनाना है या जो अकाल तख्त साहब के जत्थेदार साहब हैं उन्होंने भी कभी नहीं ये बोला है कि हमें जो है खालिस्तान बनाना है। उन्होंने बोला कि अगर मिलता है तो अंधा क्या मांगे दो आंखें। ठीक है तो उन्होंने ये एक बात बोली है। इस बात को इन लोगों ने बहुत विरोध किया तो मैं इन लोगों से एक बात पूछना चाहता हूँ। 94% जो है शहादत सिखों ने दी है। 125 फांसियाँ हुई हैं जिसमें 94 सिखों को जो है सिखों ने जो है फांसी के जो है फंदों को चूमा है। सिखों को क्या मिला है जलियांवाला बाग मिला पंजाब के टुकड़े हुए। पहले पंजाब जो था वो शिमला से ऊपर ढली तक था आज शिमला भी हिमाचल में हो गया। हर तरफ से पंजाब को तोड़ा गया है और सिखों की जो कुर्बानियाँ हैं ये हम जानते हैं कि कितनी इन्होंने कुर्बानियाँ दी है बताने की ज़रूरत नहीं है आज। तो उनका कहने का मतलब ये था जत्थेदार साहब का कि हमारी कुर्बानियों का अगर हमें कोई सरकार मोल दे रही है तो वो मोल हम प्राप्त कर लेंगे। इसका मैंने कल वीडियो देखा जिसमें ये बोल रहा है कि हर हिंदू को 40 लोगों को मारना चाहिए। पहले इसने खालिस्तान की बात की फिर सिखों की बात की और फिर बोला 40 लोगों को मारना चाहिए। अब अगर इसका जो है बयान अगर हम इसके ऊपर केस डालते हैं तो ये कल को बोलेगा कि हमने तो सिर्फ 40 लोगों को मारने की कि जो गद्दार हैं जैसे इसने पहले बोला था कि 2% जो है सिख के लिए। इससे सबसे बड़ी दुश्मनी ये है कि जो बाला साहब ठाकरे की शिवसेना थी उन्होंने कभी भी किसी भी शिव सैनिक ने कभी किसी औरत का कभी भी तिरस्कार नहीं किया। ये जो औरतों का तिरस्कार कर रहे हैं ये जो हिंदुओं को सिखों को लड़वा रहे हैं सिख जो है खालिस्तान की मांग नहीं करते ये कर रहे हैं खालिस्तान की मांग। इसका मतलब समझो ये खालिस्तान के मुद्दे को कभी भी ये जो सूरी हो गया निशांत शर्मा हो गया और ये 3-4 जो गंदे अंडे हो गए ये सारे सुअर खालिस्तान के मुद्दे को कभी भी शांत नहीं होने देते। इस हिंदू वीर दी वीडियो सोशल मीडिया ते वायरल है। वो आपसी भाईचारे ते प्यार मुहब्बत दी बात पाउंदा है। ਪੰਜਾਬ ਪੰਜਾਬੀ ਤੇ ਪੰਜਾਬੀਆਂ ਦੇ ਹੱਕ ਵਿੱਚ ਹੋਕਾ ਦੇ ਰਿਹਾ ਹੈ। ਹਿੰਦੂ ਸਿੱਖ ਏਕਤਾ ਦੀ ਗੱਲ ਕਰਦਾ ਹੈ। ਜ਼ਹਿਰ ਘੋਲ ਰਹੇ ਸੂਰੀ ਵਰਗਿਆਂ ਨੂੰ ਠੋਕਵਾਂ ਜਵਾਬ ਦੇ ਰਿਹਾ ਹੈ ਜਿਸ ਦਾ ਸਿੱਖ ਜਥੇਬੰਦੀਆਂ ਵੱਲੋਂ ਵੀ ਸਵਾਗਤ ਕੀਤਾ ਗਿਆ ਹੈ। ਦਮਦਮੀ ਟਕਸਾਲ ਜਥਾ ਰਾਜਪੁਰਾ ਵੱਲੋਂ ਇਸ ਹਿੰਦੂ ਵੀਰ ਦੇ ਵਿਚਾਰਾਂ ਦਾ ਸਵਾਗਤ ਕਰਦਿਆਂ ਸੂਰੀ ਨੂੰ ਜਵਾਬ ਦਿੱਤਾ ਗਿਆ। ਜਿਨ੍ਹਾਂ ਲੋਕਾਂ ਨੇ
ਹਿੰਦੂ ਭਾਈਚਾਰੇ ਤੇ ਸਿੱਖ ਭਾਈਚਾਰੇ ਦੇ ਵਿੱਚ ਵੈਰ ਵਿਰੋਧ ਵਧਾਉਣ ਦੀ ਬੜੀ ਕੋਝੀ ਕੋਸ਼ਿਸ਼ ਕੀਤੀ ਤੇ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕੁੱਤਾ ਦੱਲਾ ਜਿਹੜਾ ਹੈ ਉਹ ਪਿਛਲੇ ਸਮੇਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ, ਅਸੀਂ ਕੇਵਲ ਸਿੱਖਾਂ ਦੀਆਂ ਧੀਆਂ ਭੈਣਾਂ ਨਹੀਂ ਕਹਾਂਗੇ, ਪੰਜਾਬ ਦੀਆਂ ਧੀਆਂ ਭੈਣਾਂ ਨੂੰ, ਉਹ ਹਿੰਦੂ ਵੀ ਹੋ ਸਕਦੀਆਂ ਨੇ, ਉਹ ਸਿੱਖ ਵੀ ਹੋ ਸਕਦੀਆਂ ਨੇ, ਉਹ ਮੁਸਲਮਾਨ ਵੀ ਹੋ ਸਕਦੀਆਂ ਨੇ, ਉਹ ਈਸਾਈ ਵੀ ਹੋ ਸਕਦੀਆਂ ਨੇ। ਸੋ ਉਹਨਾਂ ਨੂੰ ਗਲਤ ਬੋਲਣ ਦੇ ਚੱਕਰ ਦੇ ਵਿੱਚ ਸਾਡਿਆਂ ਭਰਾਵਾਂ ਨੇ ਮੋਰਚਾ ਲਾਇਆ, ਸਾਡੇ ਵੀਰ ਪਰਮਜੀਤ ਸਿੰਘ ਜੀ ਅਕਾਲੀ ਵੀਰ ਜੀ, ਮੁੱਛਲ ਹਰੀ, ਜਥਾ ਸਿਰਤ ਖਾਲਸਾ ਸੰਸਪਾਈ ਵਾਲੇ ਵੀਰ, ਸਾਰੇ ਵੀਰ ਰਣਜੀਤ ਸਿੰਘ ਹਰੀ, ਉਹਨੂੰ ਪਰਚਾ ਕਰਾ ਕੇ ਅਤੇ ਇੰਦੌਰ ਐਮ ਪੀ ਤੋਂ ਭਗੌੜੇ ਕੁੱਤੇ ਨੂੰ ਫੜਿਆ ਅਤੇ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ। ਹੁਣ ਉਸ ਬੰਦੇ ਦੇ ਉੱਪਰ ਸਾਡੇ ਮਨ 'ਚ ਬੜਾ ਦੁੱਖ ਸੀ ਵੀ ਹਿੰਦੂ ਹੈ, ਹਿੰਦੂ ਕਿਉਂ ਨੂੰ ਕੋਈ ਆਇਆ, ਹਿੰਦੂ ਕਿਉਂ ਨੂੰ ਕੋਈ ਜਾਗਿਆ, ਹਿੰਦੂ ਨੇ ਕਿਉਂ ਨੂੰ ਕੋਈ ਕਾਰਵਾਈ ਕੀਤੀ। ਪਰ ਅੱਜ ਮੈਨੂੰ ਲੱਗਦਾ ਸਾਡੇ ਉਹਨਾਂ ਜ਼ਖਮਾਂ 'ਤੇ ਮੱਲਮ ਲੱਗੀ ਹੈ, ਮੈਨੂੰ ਲੱਗਦਾ ਸਾਡੇ ਉਹਨਾਂ ਜ਼ਖਮਾਂ ਨੂੰ ਅੱਜ ਕਿਸੇ ਨੇ ਆ ਕੇ ਢੱਕਣ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਨਾਲ ਖੜੇ ਨੇ ਮੇਰੇ ਵੀਰ ਵਿਸ਼ਾਲ ਨਾਥ ਜੀ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ ਸੀ ਵੀ ਕੋਈ ਹੈ ਹਿੰਦੂ ਐਸਾ ਜਿਹੜਾ ਕਵੇ ਅਸੀਂ ਸੂਰੀ ਦੇ ਖਿਲਾਫ਼ ਪਟੀਸ਼ਨ ਦਾਇਰ ਕਰਾਂਗੇ ਲੋਕ ਜਨ ਹਿੱਤ, ਜਿਹੜੀ ਉਹਨੇ ਸਿਕਿਉਰਿਟੀ ਲਈ ਹੈ 15-15 ਗਾਰਡ, 10-10 ਲੱਖ ਰੁਪਇਆ ਮਹੀਨੇ ਦਾ ਉਹਨਾਂ ਦਾ ਖਰਚਾ ਕਿੱਥੋਂ ਕਰਦੇ ਨੇ, ਅਤੇ ਜਿਹੜੀ ਉਹ ਸਿਕਿਉਰਿਟੀ ਹੈ ਉਹਨਾਂ ਠੱਗੀਆਂ ਮਾਰਦੇ ਨੇ, ਚੋਰੀ ਦੇ ਧੰਦੇ ਕਰਦੇ ਨੇ, ਬਲੈਕਮੇਲ ਧੰਦੇ ਕਰਦੇ ਨੇ, ਨਸ਼ਿਆਂ ਦਾ ਵਪਾਰ ਕਰ ਕਰਕੇ ਆਪਣੇ ਕਾਰੋਬਾਰ ਖੜੇ ਕੀਤੇ ਨੇ। ਜੇ ਉਹਨਾਂ ਕੋਲ ਸਿਕਿਉਰਿਟੀ ਖੋਲੀ ਜਾਵੇ, ਮੈਂ ਦਾਅਵੇ ਨਾਲ ਕਹਿੰਦਾ ਸੂਰੀ ਵਰਗਾ ਤੇ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਗਾ, ਬੋਲਣਾ ਤੇ ਬੜੀ ਦੂਰ ਦੀ ਗੱਲ ਹੈ, ਸ਼ਰਮਿਆ ਵਰਗਾ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਣਗੇ, ਬੋਲਣੀ ਬੜੀ ਦੂਰ ਦੀ ਗੱਲ ਹੈ। ਤੇ ਉਹ ਆਰ ਟੀ ਆਈ ਪਾਉਣ ਵਾਸਤੇ, ਵੈਸੇ ਮੇਰਾ ਵੀਰ ਲਖਵਿੰਦਰ ਸਰੀਨ, ਹੋਰ ਵੀ ਵੀਰਾਂ ਦੇ ਫੋਨ ਆਏ, ਉਹ ਵੀਰ ਨਾਲ ਤੁਰਨਗੇ, ਪਰ ਉਹਦੇ ਵਿੱਚ ਸਾਡੇ ਵਿਸ਼ਾਲ ਨਾਥ ਜੀ ਜਿਹੜੇ ਸਾਡੇ ਵੀਰ ਸਾਡੇ ਕੋਲ ਖਰੜ ਤੋਂ ਪਹੁੰਚੇ ਨੇ, ਇਹ ਵੀ ਦੱਸਣਗੇ। ਸੋ ਅਸੀਂ ਹੁਣ ਰਲ ਮਿਲ ਕੇ ਭਰਾਵਾਂ ਨੇ, ਠੋਕਣੇ ਨੇ ਹੁਣ ਕਿਵੇਂ ਕਾਨੂੰਨੀ ਦਾਇਰੇ 'ਚ ਰਹਿ ਕੇ ਜਿਹੜੇ ਹਿੰਦੂਆਂ ਅਤੇ ਸਿੱਖਾਂ ਦੇ ਵਿੱਚ ਵੈਰ ਵਿਰੋਧ ਹੁੰਦੇ ਨੇ, ਹੁਣ ਠੋਕਣੇ ਨੇ। ਅਤੇ ਮੈਂ ਬੇਨਤੀ ਕਰਾਂਗਾ ਵਿਸ਼ਾਲ ਲਾਲ ਜੀ, ਕਰ ਦਿਓ ਸੰਗਤ ਨੂੰ ਸੰਬੋਧਨ, ਕਰ ਦਿਓ। ਸਤਿ ਸ਼੍ਰੀ ਅਕਾਲ ਸਭੀ ਕਾ, ਪਹਿਲੇ ਤੋਂ ਸਭ ਤੋਂ ਪਹਿਲੇ ਧੰਨਵਾਦ ਹੈ ਸਾਰੇ ਸਿੱਖ ਵੀਰੋਂ ਕਾ, ਜੋ ਇੰਨਾ ਪਿਆਰ ਇੰਨਾ ਇੱਜ਼ਤ ਇਤਨਾ ਮਾਨ ਦਿਆ ਮੇਰੀ ਵੀਡੀਓ ਕੋ ਮੇਰੇ ਕੋ, ਠੀਕ ਹੈ। ਸਭ ਤੋਂ ਪਹਿਲੇ ਵੀਰ ਜੀ ਕਾ ਵੀ ਧੰਨਵਾਦ, ਵੀਰ ਜੀ ਨੇ ਬੁਲਾਇਆ ਇੱਧਰ ਆਏ ਹੈ। ਤੋ ਪਿਛਲੀ ਜਿਹੜੀ ਤੁਸੀਂ ਮੇਰੀ ਵੀਡੀਓ ਵੇਖੀ ਹੈ, ਇੱਕ ਜੋ ਮੈਂ ਪਾਈ ਹੈ ਸੂਰੀ ਖਿਲਾਫ਼ ਪਾਈ ਹੈ, ਇੱਕ ਵੀਡੀਓ ਨੂੰ ਗੋਆ ਖਵਾਇਆ, ਠੀਕ ਹੈ। ਮੇਨ ਮਕਸਦ ਇਹੀ ਹੈ ਕਿ ਜਿਹੜਾ ਹਿੰਦੂ ਸਿੱਖ ਭਾਈਚਾਰਾ ਖਰਾਬ ਹੋ ਰਿਹਾ, ਆਪਾਂ ਉਹ ਹੋਣ ਨਹੀਂ ਦਊਂਗੇ। ਦੂਜੀ ਗੱਲ, ਜਿੰਨੀ ਵੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਆਪਾਂ ਸਾਰੀ ਕਰਾਂਗੇ। ਇਹਨਾਂ ਦੀ ਆਪਾਂ ਜਾਣਦੇ ਕਿਹੋ ਜਿਹੀ ਆਪਾਂ ਸਿਕਿਉਰਿਟੀ ਇਹਨਾਂ ਦੀ ਵਾਪਿਸ ਲੈਣੀ, ਆਪਾਂ ਖੁਦ ਇਹਨਾਂ ਦੀ ਸਿਕਿਉਰਿਟੀਆਂ ਵਾਪਿਸ ਕਰਾਉਂਗੇ, ਠੀਕ ਹੈ। ਸਾਰੇ ਹਿੰਦੂ ਮਿਲ ਕੇ, ਅਸੀਂ ਹਿੰਦੂਆਂ ਨੇ ਅਗਰ ਸ਼ਿਵ ਸੈਨਾ ਖੜੀ ਕੀਤੀ ਹੈ, ਜੇ ਸਿੱਖ ਵੀਰ ਕਹਿੰਦੇ ਤੇ ਅਸੀਂ ਹੀ ਖਤਮ ਕਰੂੰਗੇ ਇਸ ਸ਼ਿਵ ਸੈਨਾ ਨੂੰ ਜਿਹੜੀ ਪੰਜਾਬ ਦੀ ਹੈਗੀ ਹੈ, ਅਸੀਂ ਹਿੰਦੂ ਹੀ ਖਤਮ ਕਰੂੰਗੇ। ਲੇਕਿਨ ਚਾਹੇ ਸ਼ਿਵ ਸੈਨਾ ਹੋਏ ਚਾਹੇ ਜਿਹੜੀ ਮਰਜ਼ੀ ਸੈਨਾ ਹੋਏ, ਆਪਾਂ ਹਿੰਦੂ ਸਿੱਖ ਵੀਰਾਂ ਦਾ ਜਾਂ ਚਾਹੇ ਮੁਸਲਮਾਨ ਵੀਰਾਂ ਦਾ ਆਪਸੀ ਪਿਆਰ ਕੋਈ ਵੀ ਖਤਮ ਕਰਨ ਦੀ ਕੋਸ਼ਿਸ਼ ਕਰੇਗਾ, ਆਪਾਂ ਕਿਸੇ ਨੂੰ ਨਹੀਂ ਬਖਸ਼ਾਂਗੇ। ਬਾਕੀ ਵੀਰ ਜੀ ਨੇ ਇੱਕ ਗੱਲ ਕਹੀ ਹੈ ਜੀ, ਉਹਨੂੰ ਕੁੱਤਾ ਕਿਹਾ, ਤਾਂ ਮੈਂ ਵੀਰ ਜੀ ਨੂੰ ਕਹਿੰਦਾ ਵੀਰ ਜੀ ਨੂੰ ਕੁੱਤਾ ਨਾ ਕਿਹੋ, ਕੁੱਤੇ ਵਫ਼ਾਦਾਰ ਹੁੰਦੇ ਆ, ਉਹ ਹੈਗਾ ਸੂਰੀ ਨਾਰੀ ਦਾ ਕੀੜਾ, ਤੇ ਕੁੱਤਿਆਂ ਦੀ ਵੀ ਜਿਹੜੀ ਹੈਗੀ ਹੈ ਨਾ ਥੋੜ੍ਹੀ ਜਿਹੀ ਇੱਜ਼ਤ ਹੁੰਦੀ ਹੈ, ਤੇ ਇਹੋ ਜਿਹੇ ਬੰਦੇ ਦੀ ਕੋਈ ਇੱਜ਼ਤ ਨਹੀਂ ਹੈਗੀ, ਕੋਈ ਮਾਨ ਨਹੀਂ ਹੈਗਾ। ਤੇ ਆਪਾਂ ਹੁਣ ਲੀਗਲੀ ਕਾਰਵਾਈ ਕਰਨ ਵਾਲੇ ਇਹਦੇ ਵਿੱਚ ਉੱਤੇ, ਆਪਾਂ ਸਾਰਾ ਕੁਛ ਸਾਰੀ ਫਾਈਲਾਂ ਆਪਣੇ ਕੋਲ ਤਿਆਰ ਹੈਗੀ ਹੈ, ਸਾਰਾ ਕੁਛ ਤਿਆਰ ਹੈਗੀ ਹੈ, ਉਹ ਕਿਸ ਤਰ੍ਹਾਂ ਆਪਾਂ ਕਰੂੰਗੇ ਉਹ ਅਸੀਂ ਜਾਣਦੇ, ਆਪਾਂ ਵੀਡੀਓ 'ਚ ਸਾਰਾ ਕੁਛ ਨਹੀਂ ਦੱਸੂਗੇ। ਪੰਜਾਬ ਵਿੱਚ ਸਰਕਾਰੀ ਸੁਰੱਖਿਆ ਛਤਰੀ ਹੇਠ ਸੂਰੀ ਵਰਗੇ ਹਿੰਦੂਤਵੀ ਆਗੂ ਜ਼ਹਿਰ ਉਗੜ ਰਹੇ ਹਨ, ਆਪਸੀ ਭਾਈਚਾਰੇ ਲਈ ਉਹ ਖਤਰਾ ਹਨ। ਸਿੱਖ ਧਰਮ ਦੇ ਖਿਲਾਫ ਉਹਨਾਂ ਦੇ ਇਸ ਭੰਡੀ ਪ੍ਰਚਾਰ ਦੌਰਾਨ ਇੱਕ ਹਿੰਦੂ ਵੀਰ ਵੱਲੋਂ ਆਪਸੀ ਪਿਆਰ ਮੁਹੱਬਤ ਦਾ ਪੈਗਾਮ ਦਿੰਦਿਆਂ ਅਜਿਹੀਆਂ ਕੱਟੜ ਤਾਕਤਾਂ ਨੂੰ ਵਰਜਿਆ ਗਿਆ ਹੈ ਅਤੇ ਇੱਕ ਉਸਾਰੂ ਸੁਨੇਹਾ ਦਿੱਤਾ ਗਿਆ ਹੈ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।